حیدرآباد رہی محترم مکرم عزت خان گورنر جیسی مہمان گرامی جڑے دوسرے ممالک سے آئے ہیں معزز خواتین و حضرات یہ میرے واسطے بہت خوشی دا ایک اعزاز ہے کہ اج دی اس تقریب انٹرنیشنل کانفرنس جناب گورنر صاحب جی نے خوش آمدید کہو میں سمجھتا کہ یہ گورنر صاحب نے اپنا قیمتی وقت ترک کے وہ کروڑا بندیاں جڑے کہ یہ زبان بول دیں انہوں نے عزت بخشی ہے کیونکہ شاید تمہیں پتہ ہوئے گا کہ جس کو زبان جس کے سرائکی کوہستانی پنجابی یہ سارے زبان بمبا ایک ہے وہ کہتے ہیں جی وہ ایک زبان ہے جس کے انٹرپریٹر کی ضرورت ہو اس لحاظ نال یہ پاکستان دی سارے زیادہ بولنے جانے والی زبان ہے انہوں نے ایک قسم دا ٹریبیوٹ ہے انہوں نے جڑے نا عزت افزائی ہے کہ یہ لوگ جڑے کہ اپنی اس زبان واسطے کوشش کر رہے ہیں والنٹری بیسس پہ اپنا ٹائم کٹ کے سے ممالک سے بھی تشریف لے آئے ساری خواتین بھی جڑے نا اس نے جوگ در جوگ آئے سارے غور پارٹیسپینٹس موجود وہ بھی یعنی کہ جگہ کم پہ گئی ہے جوش و خروش اتنا ٹائم کٹ کے آنا یہ اپنی زبان واسطے اس کی خدمت واسطے یہ لوگ سامنے آئے تو میں انہوں نے خراج تحسین پیش کرتا کہ دلی شکریہ ادا کرتا نہ صرف گورنر صاحب کا بلکہ سارے مہمان گرامی ہیں میری گندھارا ہندکو بورڈ نال ایسوسیشن کافی سال ہو گئے تو اس کی جڑی وجہ سی وہ یہ ہے کہ میں سکول ٹائم دے کالج دے ارلی ٹائم دے 63, 64, 65, 66 چاشنی وہ کلچر وہ جی رچنس میں محسوس کی تھی وہ ساری زندگی میرے واسطے جو ہے نا وہ یادگار ہے وہ دوستیاں بھی پائیدار نے بلکہ وہ پشوری دوست میرے سکول دے ساتھی کچھ کینیڈا چین کچھ امریکہ چین اتھے ملاقات ہوتی ہے وہی دوستی وہی خلوص کہ اسی ریزن دی وجہ سے جس وقت میں اتھے پوسٹ ہویا ایز کمشنر کچھ وقت وقت دے پھر بعد مختلف کیپیسٹی دی میری کوشش تھی کہ یہ اپنی زبان واسطے جڑے ڈیڈیکیٹڈ لوگ ضیاء الدین صاحب ڈاکٹر عدنان گل ڈاکٹر صلاح الدین اور کافی ساتھی جی کہ دو دہائیاں سی لگے ہیں اس سے بھی زیادہ ٹائم سی والنٹیری بیسس تھے پیسے خود جمع کر کے اپنی جیب سی فنکشن کر دیں کانفرنسز کر دیں تو اس زبان دی پبلیکیشن اس دی پرنٹنگ بکس اس پہ دلچسپی لے رہے ہیں تو میں بھی کوشش کی تھی ایز چیف سیکرٹری کہ جی امداد ہو سکے گورنر صاحب نے ریکویسٹ کر کے کبھی چیف منسٹر نے ریکویسٹ کر کے تو یہ زیادہ تر 70% جو ہے نا جی یہ اپنی مدد آپ کے تحت یہ گندھارا ہندکو بورڈ کام کرتا ہے ریٹائرمنٹ کے بعد میں اسلام آباد سیٹل ہو گیا اتنے وفاقی موصف کے نال میں سینئر ایڈوائزر کام کر رہا ہوں کئی سال سے لیکن انہوں لوگوں کی محبت انہوں نے ریگارڈ انہوں نے جس وقت میں یہ اعزاز بخشا کہ گندھارا ہندکو بورڈ دی تسی چیئرمین شپ سنبھالو تو میرے واسطے نہ صرف خوشی بلکہ بہت بڑا اعزاز سی تو اللہ نے موقع دیتا کہ مختلف ٹائمر انیشل کے دو سال سن اس صوبائی حکومت میں انہوں نے خراج تحسین انہوں نے اپریشیٹ کرنا چاہنا کہ حالانکہ اے ایم پی دی گورنمنٹ سی
ਲੇਕਿਨ ਉਹਨਾਂ ਨੇ 7 ਕਰੋੜ ਦਾ ਬਜਟ ਸਾਡੇ ਜਿਹੜੇ ਨਾ ਇੱਕ ਸਕੀਮ ਵਾਸਤੇ, ਇਹ ਗੰਧਾਰਾ ਹਿੰਦਕੋ ਅਕੈਡਮੀ ਵਾਸਤੇ ਅਤੇ ਸਾਡੇ ਜਿਹੜੇ ਐਕਟੀਵਿਟੀਜ਼ ਹਨ ਉਸਦੇ ਵਾਸਤੇ ਮੁਖਸਸ ਕੀਤੇ। ਮੈਂ ਸਮਝਦਾ ਕਿ ਅਸੀਂ ਉਹਨਾਂ ਦਾ ਅਹਿਸਾਨ ਨਹੀਂ ਭੁੱਲਾਂਗੇ ਔਰ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਸ ਤਰ੍ਹਾਂ ਮੈਂ ਗਵਰਨਰ ਸਾਹਿਬ ਸੇ ਵੀ ਦਰਖਾਸਤ ਕਰਾਂਗਾ ਕਿ ਅਸੀਂ ਮੁਖਤਲਿਫ ਸਰਕਾਰੀ ਅਹੁਦਿਆਂ 'ਤੇ ਆਪਣੇ ਟਾਈਮ ਤੱਕ ਰਹਿੰਦੇ ਹਾਂ, ਲੇਕਿਨ ਸਾਨੂੰ ਜਿਹੜੀ ਚੀਜ਼ ਯਾਦਗਾਰ ਬਣਾਉਂਦੀ ਹੈ ਉਹ ਸਰਕਾਰੀ ਮਸਰੂਫੀਆਤ 'ਤੇ ਕੰਮ ਨਹੀਂ, ਸਾਨੂੰ ਯਾਦਗਾਰ ਬਣਾਉਂਦੀ ਹੈ ਜਿਹੜੇ ਅਸੀਂ ਆਵਾਮ ਵਾਸਤੇ, ਪਬਲਿਕ ਵਾਸਤੇ, ਉਹਨਾਂ ਦੇ ਕਲਚਰ, ਉਹਨਾਂ ਦੀ ਜਿਹੜੇ ਦਾ ਵੈਲਬੀਇੰਗ ਵਾਸਤੇ ਜਿਹੜਾ ਅਸੀਂ ਕੰਮ ਕੀਤਾ ਉਹ ਯਾਦ ਰੱਖਿਆ ਜਾਂਦਾ ਹੈ ਅਤੇ ਉਹ ਤੁਹਾਨੂੰ ਸੈਟਿਸਫੈਕਸ਼ਨ ਦਿੰਦਾ। ਅਤੇ ਇਹ ਸਾਡਾ ਜਿਹੜਾ ਗੰਧਾਰਾ ਹਿੰਦਕੋ ਬੋਰਡ ਦੇ ਨਾਲ ਐਸੋਸੀਏਸ਼ਨ ਹੈ, ਇਹ ਹੁਣ ਤਕਰੀਬਨ 8-10 ਸਾਲਾਂ 'ਚ ਜ਼ਿਆਦਾ ਟਾਈਮ ਗੁਜ਼ਰ ਗਿਆ। ਇਸ ਵਿੱਚ ਮੈਂ ਦੇਖਿਆ ਜੀ ਕਿ ਜਿਤਨੀ ਪਬਲੀਕੇਸ਼ਨ ਇਹਨਾਂ ਨੇ ਕੀਤੇ ਨੇ, ਇਸ ਪਬਲੀਕੇਸ਼ਨ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਿ ਇਹ ਉਰਦੂ ਦੀ ਹੈ, ਇਹ ਜਿਹੜਾ ਨਾ ਹਿੰਦਕੋ ਹੈ ਜਾਂ ਪਸ਼ਤੋ ਹੈ ਜਾਂ ਇੰਗਲਿਸ਼ ਹੈ। ਇਸ ਸੂਬੇ ਦੇ ਜਿੰਨੇ ਟੈਲੈਂਟਡ ਲੋਕ ਨੇ ਉਹਨਾਂ ਦੀ ਪਜ਼ੀਰਾਈ ਇਹ ਹਿੰਦਕੋ ਬੋਰਡ ਕਰਦੇ, ਬੁੱਕਸ ਛਾਪਦੇ, ਅਤੇ ਤੁਹਾਨੂੰ ਅਸੀਂ ਪੂਰਾ ਇੰਟਰੋਡਕਸ਼ਨ ਕਰਾਵਾਂਗੇ ਕਿ ਆਖਰੀ ਇਸ ਸੈਸ਼ਨ ਦੇ ਵਿੱਚ ਕਿਤਨੇ ਕਿਤਾਬਾਂ 100 ਤੋਂ ਜ਼ਿਆਦਾ ਲਿਖੀਆਂ ਗਈਆਂ, ਕਿਸ ਕਿਸਮ ਦੇ ਮਕਾਲੇ ਇੰਟਰਨੈਸ਼ਨਲ ਕਾਨਫਰੰਸਿਸ 'ਤੇ ਇਨਕਾਰ ਹੋ ਚੁੱਕਿਆ ਕਈ ਸਾਲਾਂ 'ਚ, ਹਰ ਡਿਵੀਜ਼ਨਲ ਹੈੱਡਕੁਆਟਰ 'ਤੇ ਸੂਬੇ 'ਚ ਜੀ ਕਾਨਫਰੰਸਿਸ ਹੋ ਚੁੱਕੇ ਨੇ, ਹਜ਼ਾਰਾਂ 'ਚ ਲੈ ਕੇ ਅਤੇ ਡੀ ਖਾਨ ਤੱਕ, ਕੋਹਾਟ, ਸਭ ਜਗ੍ਹਾ 'ਤੇ ਅੱਲਾਹ ਦੇ ਫਜ਼ਲ ਨਾਲ। ਅਤੇ ਹੁਣ ਇਸ ਦੀ ਆਊਟਰੀਚ ਜਿਹੜਾ ਨਾ ਜੀ ਨਿਊਯਾਰਕ ਪਹੁੰਚ ਗਈ ਹੈ, ਅਤੇ ਸਾਡੇ ਐਸੇ ਦੋਸਤ ਨੇ ਡਾਕਟਰ ਨਸੀਮ ਜਿਹੜਾ ਕਿ ਦੁਬਈ 'ਚ ਇਸ ਨੂੰ ਕਰਨਾ ਚਾਹੁੰਦੇ ਅਤੇ ਇਨਸ਼ਾਅੱਲਾ ਉੱਥੇ ਵੀ ਕਾਨਫਰੰਸ ਹੋਏਗੀ। ਇਸ ਵਜ੍ਹਾ ਸੀ ਕਿ ਹਿੰਦਕੋ ਸਪੀਕਿੰਗ ਲੋਕ ਹਰ ਜਗ੍ਹਾ 'ਤੇ ਆਪਣੀ ਮਾਂ ਬੋਲੀ ਵਾਸਤੇ ਬੇਤਾਬ ਨੇ, ਕੋਸ਼ਿਸ਼ ਕਰਦੇ, ਸਪੋਰਟ ਕਰਨ ਵਾਸਤੇ ਤਿਆਰ ਨੇ। ਅਤੇ ਇਨਸ਼ਾਅੱਲਾ ਇਹ ਜਿਹੜਾ ਹਿੰਦਕੋ ਬੋਰਡ ਹੈ, ਸਾਡੀ ਅਕੈਡਮੀ ਹੈ, ਇਹ ਇਨਸ਼ਾਅੱਲਾ ਪੇਸ਼ ਹੋਏਗੀ ਅਤੇ ਜਿੱਥੇ ਜਿਹੜੇ ਨਾ ਉਹ ਚੈਪਟਰ ਬਣਾਉਣਾ ਚਾਹੁੰਦੇ ਨੇ, ਜਿੱਥੇ ਆਪਣੇ ਜਿਹੜੇ ਨਾ ਮੂੰਹ ਬੋਲੀ ਵਾਸਤੇ, ਸਕਾਫਤ ਵਾਸਤੇ ਜੇ ਕੰਮ ਕਰਨਾ ਚਾਹੁੰਦੇ, ਇਨਸ਼ਾਅੱਲਾ ਸਾਡੇ ਜਿਹੜੇ ਨਾ ਦਰਵਾਜ਼ੇ ਖੁੱਲ੍ਹੇ ਹਨ। ਡੇਅਰੀ ਐਸੋਸੀਏਸ਼ਨ, ਹਾਲਾਂਕਿ ਮੈਂ ਦੂਸਰੇ ਸ਼ਹਿਰ 'ਚ ਰਹਿੰਦਾ, ਲੇਕਿਨ ਇਸ ਵਜ੍ਹਾ ਸੀ ਮੋਟੀਵੇਸ਼ਨ ਹੈ ਕਿ ਇੱਥੇ ਇਤਨੇ ਡੈਡੀਕੇਟਡ ਲੋਕ ਗਏ ਜਿਹਨਾਂ ਦਾ ਮੈਂ ਨਾਂ ਦਿੱਤਾ, ਜਾਵਦੀਨ ਸਾਹਿਬ, ਡਾਕਟਰ ਅਦਨਾਨ ਗੁਲ, ਕਾਮਰਾਨ ਸ਼ਾਹ ਸਾਹਿਬ, ਸਲਾਉਦੀਨ ਅਤੇ ਦੂਸਰੇ ਸੈਂਕੜਾਂ ਲੋਕ ਜਿਹੜੇ ਅੱਜ ਤਸ਼ਰੀਫ ਲਾਏ ਨੇ। ਇਹਨਾਂ ਦੀ ਮੈਂ ਜਿਸ ਤਰ੍ਹਾਂ ਡਿਵੋਸ਼ਨ ਦੇਖੀ ਹੈ, ਜਿਹੜੀ ਸੈਂਟਰਲ ਕਮੇਟੀ ਦੀ ਮੀਟਿੰਗ, ਜਿਹੜੇ ਸਾਡੇ ਫੰਕਸ਼ਨ, ਅਤੇ ਉਸ ਵਿੱਚ ਲੱਗਦਾ ਕਿ ਇੱਕ ਜਜ਼ਬਾ ਹੈ, ਇੱਕ ਵਾਲੰਟੀਅਰ ਜਜ਼ਬਾ ਹੈ ਅਤੇ ਉਸਦੇ ਵਾਸਤੇ ਖਿਦਮਤ ਕਰਨਾ ਚਾਹੁੰਦੇ ਨੇ। ਇਸ ਵਿੱਚ ਕੋਈ ਮੁਆਵਜ਼ਾ ਨਹੀਂ, ਇਸ ਵਿੱਚ ਕੋਈ ਰਿਵਾਰਡ ਨਹੀਂ। ਅੱਲਾਹ ਦੇ ਫਜ਼ਲ ਨਾਲ ਅਸੀਂ ਇਸ ਤਰ੍ਹਾਂ ਸਿਸਟਮ ਕੀਤਾ ਕਿ ਇਹ ਜਿਹੜੇ ਪੈਸੇ ਸੂਬਾਈ ਹਕੂਮਤ ਨੇ ਦਿੱਤੇ, ਇਹ ਬਿਲਕੁਲ ਸ਼ਫਾਫ ਤਰੀਕੇ ਨਾਲ ਇੱਕ ਆਲਾ ਤਰੀਨ ਚਾਰਟਰਡ ਅਕਾਊਂਟੈਂਟ ਦੀ ਸਰਬਰਾਹੀ, ਇੱਕ ਇੱਕ ਪਾਈ ਦਾ ਹਿਸਾਬ ਅਸੀਂ ਰੱਖ ਰਹੇ ਅਤੇ ਉਹ ਕੋਈ ਵੀ ਚੈੱਕ ਕਰ ਸਕਦਾ ਹੈ, ਮੈਂਬਰ ਵੀ ਚੈੱਕ ਕਰ ਸਕਦਾ ਹੈ ਅਤੇ ਸਰਕਾਰੀ ਇਦਾਰੇ ਵੀ ਚੈੱਕ ਕਰ ਸਕਦੇ। ਨਾਲ ਹੀ ਨਾਲ ਮੈਂ ਇਹ ਵੀ ਕਹਿੰਦਾ ਜਾਵਾਂ ਕਿ ਜੀ ਹਿੰਦਕੋ ਜੀ ਜ਼ਬਾਨ ਦੀ ਅਸੀਂ ਤਰਵੀਜ਼ 'ਤੇ ਜਿਹੜੇ ਤਰੱਕੀ ਵਾਸਤੇ ਕਰ ਰਹੇ ਹਾਂ, ਅਸੀਂ ਹੋਰ ਜ਼ਬਾਨਾਂ ਦੇ ਖਿਲਾਫ ਨਹੀਂ ਹੈ। ਅਸੀਂ ਉਸ ਸੂਬੇ 'ਚ ਰਹਿੰਦੇ ਹਾਂ ਜਿੱਥੇ ਬਹੁਤ ਰਵਾਦਾਰੀ ਸਾਡੇ ਪਖਤੂਨ ਭਰਾਵਾਂ ਨਾਲ, ਇੱਥੇ ਬਹੁਤ ਅੱਛਾ ਚੱਲ ਰਿਹਾ। ਮੈਂ ਤਾਂ ਸਿੰਧੀ 'ਚ ਸਰਵਿਸ ਕੀਤੀ ਹੈ, ਬਲੂਚਿਸਤਾਨ, ਪੰਜਾਬ, ਲੇਕਿਨ ਜਿਤਨੀ ਹਾਰਮਨੀ ਮੈਂ ਇਸ ਸੂਬੇ 'ਚ ਦੇਖੀ ਹੈ, 20-25 ਸਾਲ ਮੈਂ ਇੱਥੇ ਰਿਹਾ, ਉਹ ਮੈਂ ਸਮਝਦਾ ਕਿ ਬਾਕੀ ਸੂਬਿਆਂ ਵਾਸਤੇ ਮਿਸਾਲ ਹੈ। ਇਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਹਿੰਦਕੋ ਬੋਰਡ ਨੇ ਕਦੀ ਤਫਰੀਕ ਨਹੀਂ ਕੀਤੀ ਕਿ ਜੀ ਇਹ ਪਸ਼ਤੋ ਜ਼ਬਾਨ ਦੀ ਸ਼ਾਇਰੀ ਹੈ, ਅਸੀਂ ਕੁਰਾਨ ਦਾ ਤਰਜਮਾ ਪਸ਼ਤੋ 'ਚ ਕੀਤਾ ਅਤੇ ਆਪਣੀ ਜਿਹੜੇ ਨੇ ਹਿੰਦਕੋ 'ਚ ਕੀਤਾ, ਅਤੇ ਹਰ ਜ਼ਬਾਨ ਵਾਸਤੇ ਇਹਦੇ ਦਰਵਾਜ਼ੇ ਖੁੱਲ੍ਹੇ ਹਨ। ਅਸੀਂ ਇਹ ਸਮਝਦੇ ਹਾਂ ਜੀ ਕਿ ਇੱਥੇ ਜਿਹੜੀ ਟੋਲਰੈਂਸ ਹੈ, ਇੱਥੇ ਜਿਹੜਾ ਇਤਫਾਕ ਹੈ, ਉਸ ਨੂੰ ਅਸੀਂ ਕੰਟੀਨਿਊ ਕਰਨਾ। ਇਹ ਇੱਕ ਕਿਸਮ ਦਾ ਗੁਲਦਸਤਾ ਹੈ ਜਿਸ ਵਿੱਚ ਕਿ ਮੁਖਤਲਿਫ ਜ਼ਬਾਨਾਂ, ਮੁਖਤਲਿਫ ਕਲਚਰ, ਉਹਦੀ ਮਿਠਾਸ ਵੀ ਹੈ, ਉਹਦੀ ਆਪਣੀ ਰੰਗਤ ਹੈ, ਉਹਦੀ ਆਪਣੀ ਖੂਬਸੂਰਤੀ ਹੈ, ਅਤੇ ਇਹ ਮਿਲ ਕੇ ਸੂਬਾ ਖੂਬਸੂਰਤ ਬਣ ਰਿਹਾ। ਅਸੀਂ ਇਸ ਸੂਬੇ ਦੀ ਖੂਬਸੂਰਤੀ ਨੂੰ ਜ਼ਿਆਦਾ ਕਰਨ ਵਾਸਤੇ ਇਨਸ਼ਾਅੱਲਾ ਆਪਣੀ ਇਹ ਜਿਹੜੀ ਕਲਚਰ ਹੈ, ਸਕਾਫਤੀ, ਇਹ ਸਾਡੇ ਜਿਹੜੇ ਨਾ
academic journeys and research hai, inshallah is tarah continue karenge. Is subah di riwayat je problems wale hain, inshallah us tarah se jari rakhenge. Ek main samajhta ke inko board ne jehdi service ki thi jehde baaki cheezan de ilawa meri nazar ਉਹ ਇਹ ਸੀ ਜੀ ਕਿ ਜਿਸ ਵਕਤ ਅਸੀਂ ਕਾਲਜ ਵਿੱਚ ਪੜ੍ਹਦੇ ਸੀ ਅਰਲੀ ਡੇਜ ਸਰਵਿਸ ਵਿੱਚ ਕਿਸ਼ੋਰੀ ਦੇ ਪ੍ਰੋਗਰਾਮ ਹੁੰਦੇ ਸਨ ਟੀ ਵੀ ਦੇ ਉੱਤੇ ਅਤੇ ਉਹ ਮਜ਼ਾਹੀਆ ਪ੍ਰੋਗਰਾਮ ਹੁੰਦੇ ਸਨ ਅਤੇ ਉਸਨੂੰ ਕਿਸ਼ੋਰੀ ਜ਼ਬਾਨ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਸੀ ਜਿਸ ਤਰ੍ਹਾਂ ਕੋਈ ਮਜ਼ਾਕੀਆ ਜ਼ਬਾਨ ਹੈ ਇਹ ਕੋਈ ਸੀਰੀਅਸ ਜ਼ਬਾਨ ਨਹੀਂ ਹੈ ਉਸ ਦੀ ਵਜ੍ਹਾ ਸੀ ਸਾਡੇ ਭਾਈ ਆਪਣੇ ਘਰਾਂ ਵਿੱਚ ਉਰਦੂ ਬੋਲਣ 'ਤੇ ਮਜਬੂਰ ਹੋਏ ਆਪਣੀ ਜ਼ਬਾਨ ਇਸ ਤਰ੍ਹਾਂ ਕੰਮ ਹੁੰਦੀ ਗਈ ਉਸਦੇ ਮੁਕਾਬਲੇ ਸਾਡੇ ਪਖਤੂਰ ਭਾਈ ਆਪਣੇ ਘਰ ਵਿੱਚ ਹੀ ਬੋਲਦੇ ਬੇਸ਼ੱਕ ਦੂਸਰੇ ਜ਼ਬਾਨਾਂ ਹੀ ਸਿੱਖਦੇ ਉਰਦੂ ਇੰਗਲਿਸ਼ ਲੇਕਿਨ ਆਪਣੀ ਜ਼ਬਾਨ ਨੂੰ ਉਹਨਾਂ ਨੇ ਨਹੀਂ ਬਣਾਇਆ ਇਹ ਮੈਂ ਸਮਝਦਾ ਕਿ ਉਹਨਾਂ ਦੀ ਬੜੀ ਕਾਬਿਲ ਕਦਰ ਇੱਕ ਕੁਆਲਿਟੀ ਹੈ ਇਹ ਹਿੰਦਕੋ ਬੋਰਡ ਦਾ ਇਹ ਮੈਂ ਸਮਝਦਾ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੇ ਹਿੰਦਕੋ ਸਪੀਕਿੰਗ ਲੋਕ ਹਨ ਹਜ਼ਾਰਾਂ ਕੋਇਸਤਾਨ ਸੀ ਲੈ ਕੇ ਜਨੂਬ ਤੱਕ ਇਹ ਹੁਣ ਆਪਣੀ ਜ਼ਬਾਨ ਵਿੱਚ ਫਖਰ ਮਹਿਸੂਸ ਕਰਦੇ ਹਨ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਬੋਲਣਾ ਚਾਹੁੰਦੇ ਅਤੇ ਉਹ ਜਿਹੜਾ ਇੱਕ ਇਨਫੀਓਰਟੀ ਕੰਪਲੈਕਸ ਇੱਕ ਸਰਟਨ ਜਨਰੇਸ਼ਨ ਸੀ ਉਸਦੇ ਖਤਮ ਕਰਨ ਵਿੱਚ ਇਹਨਾਂ ਦਾ ਬਹੁਤ ਬੜਾ ਰੋਲ ਹੈ ਮੈਂ ਸਮਝਦਾ ਕਿ ਆਇੰਦਾ ਆਉਣ ਵਾਲੇ ਸਾਲਾਂ ਵਿੱਚ ਸਦੀਆਂ ਵਿੱਚ ਇਹ ਚੀਜ਼ ਯਾਦ ਰੱਖੀ ਜਾਏਗੀ ਕਿ ਆਪਣੀ ਜ਼ਬਾਨ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਉਜਾਗਰ ਕੀਤਾ ਸ਼ਾਇਰੀ ਦੀ ਕਿਤਾਬਾਂ ਮਕਾਲੇ ਉਸ ਕਾਨਫਰੰਸਿਸ ਇਸ ਰਿਸਰਚ ਹੋ ਰਹੀ ਹੈ ਇਹ ਸਾਰੀ ਦੀ ਸਾਰੀ ਇਸ ਜ਼ਬਾਨ ਦੀ ਤਰਵੀਜ ਵਾਸਤੇ ਮੈਂ ਸਮਝਦਾ ਇੱਕ ਸਿੰਗਲ ਮੋਸਟ ਆਰਗਨਾਈਜੇਸ਼ਨ ਹੈ ਮੈਨੂੰ ਪਾਕਿਸਤਾਨ ਵਿੱਚ ਇਸ ਕਿਸਮ ਦੀ ਨਾਨ ਪ੍ਰੋਫਿਟ ਆਰਗਨਾਈਜੇਸ਼ਨ ਨਜ਼ਰ ਨਹੀਂ ਆਉਂਦੀ ਜਿਹੜਾ ਕਿ ਇਤਨੇ ਡਿਵੋਸ਼ਨ ਦੇ ਨਾਲ ਲੋਕ ਕੰਮ ਕਰ ਰਹੇ ਬਗੈਰ ਪੈਸੇ ਦੇ ਬਗੈਰ ਲਾਲਚ ਦੇ ਜਾਂ ਫਾਇਦਾ ਮੈਂ ਕੁਛ ਸਾਲਾਂ ਸੀ ਰਿਟਾਇਰਮੈਂਟ ਦੇ ਬਾਅਦ ਮੇਰਾ ਐਨ ਜੀ ਓ ਦੇ ਨਾਲ ਰਾਬਤਾ ਰਹਿੰਦਾ ਹੈ ਮੈਂ ਬੱਚਿਆਂ ਦਾ ਜਿਹੜਾ ਇਹਨਾਂ ਦੀ ਚਾਈਲਡ ਕਮਿਸ਼ਨਰ ਆ ਨੈਸ਼ਨਲ ਲੈਵਲ 'ਤੇ ਉਹ ਵੀ ਕੰਮ ਕਰਦਾ ਅਤੇ ਉਸ ਵਿੱਚ ਮੈਂ ਦੇਖਿਆ ਕਿ ਜੀ 90% ਤੁਹਾਡਾ ਵੀ ਅਗਰ ਇਤਫਾਕ ਹੋਇਆ ਅਤੇ ਇਹ ਜਿਹੜੇ ਐਨ ਜੀ ਓਜ਼ ਹਨ ਇਹ ਫੋਰਨ ਫੰਡਡ ਹੈ ਵੱਡੀ ਵੱਡੀ ਰਕਮਾਂ ਲੈ ਕੇ ਆਪਣੇ ਤਨਖਾਹਾਂ ਜ਼ਿਆਦਾ ਕੀਤੇ ਹਨ ਲੇਕਿਨ ਜਿਹੜਾ ਪਬਲਿਕ ਨੂੰ ਫਾਇਦਾ ਹੈ ਉਹ 10% ਵੀ ਨਹੀਂ ਠੀਕ ਹੈ ਚੰਦ ਇੱਕ ਅੱਛੇ ਹਨ ਉਹ ਡਿਵੋਸ਼ਨ ਨਾਲ ਖਲੂਸ ਨਾਲ ਕੰਮ ਕਰ ਰਹੇ ਹਨ ਲੇਕਿਨ ਓਵਰ ਵੈਲਿਊ ਨੂੰ ਜਾ ਰਹੀ ਮੇਰੇ ਤਜਰਬੇ ਵਿੱਚ ਤਕਰੀਬਨ ਮੈਂ ਤੁਹਾਨੂੰ ਦੱਸਾਂ ਕਿ 50 ਸਾਲ ਦਾ ਪਬਲਿਕ ਸਰਵਿਸ ਦਾ ਤਜਰਬਾ ਅੱਲਾਹ ਦੇ ਫਜ਼ਲ ਨਾਲ ਉਸ ਵਿੱਚ ਮੈਂ ਇਸ ਕਿਸਮ ਦੀ ਆਰਗਨਾਈਜੇਸ਼ਨ ਨਹੀਂ ਦੇਖੀ ਜਿਹੜਾ ਕਿ ਬਗੈਰ ਨਾਲੇਜ ਦੇ ਲੋਕ ਟਾਈਮ ਕੱਢਦੇ ਖਿਦਮਤ ਕਰ ਰਹੇ ਅਤੇ ਆਪਣੀ ਜ਼ਬਾਨ ਵਾਸਤੇ ਮੈਂ ਸਮਝਦਾ ਇਹ ਇੱਕ ਯਾਦਗਾਰ ਚੀਜ਼ ਰਹੇਗੀ ਮੇਰਾ ਖਿਆਲ ਸੀ ਕਿ ਇਹ ਦੋ ਚਾਰ ਚੀਜ਼ਾਂ ਮੈਂ ਆਪਣੇ ਤਰਫੋਂ ਗਵਰਨਰ ਸਾਹਿਬ ਦੀ ਖਿਦਮਤ ਵਿੱਚ ਉਹ ਸਾਰੇ ਮਹਿਮਾਨ ਗਰਾਮੀ ਜੇ ਦੂਸਰੇ ਮੁਲਾਜ਼ਮ ਸੀ ਆਏ ਜਾਂ ਇੱਥੇ ਆ ਕੇ ਤਸ਼ਰੀਫ ਫਰਮਾਏ ਉਹਨਾਂ ਨੂੰ ਇਹ ਦੋ ਚਾਰ ਚੀਜ਼ਾਂ ਦੱਸਾਂ ਕਿ ਕਿਸ ਵਜ੍ਹਾ ਸੀ ਮੈਂ ਇਸਲਾਮਾਬਾਦ ਸੀ ਜਦੋਂ ਮੀਟਿੰਗ ਹੁੰਦੀ ਹੈ ਮੈਂ ਇੱਥੇ ਆਉਣਾ ਫੰਕਸ਼ਨ ਅਟੈਂਡ ਕਰਦਾ ਜਿੱਥੇ ਇਹਨਾਂ ਦੀ ਕਾਨਫਰੰਸ ਹੁੰਦੀ ਹੈ ਕਦੀ ਕੁਹਾਟ ਕਦੀ ਹਜ਼ਾਰਾ ਦੂਸਰੇ ਉਸੇ 'ਚ ਮੈਂ ਕੋਸ਼ਿਸ਼ ਕਰਦਾ ਇਨਸ਼ਾਅੱਲਾ ਮੇਰੀ ਇਹ ਜਿਹੜੀ ਖਿਦਮਤ ਹੈ ਜਾਂ ਜਿਹੜੇ ਸਰਵਿਸਿਜ਼ ਹਨ ਇਹ ਇਨਸ਼ਾਅੱਲਾ ਰਹਿਣਗੇ ਜਿੱਥੇ ਤੱਕ ਇਹ ਖਲੂਸ ਦੇ ਨਾਲ ਦੀਨਦਾਰੀ ਨਾਲ ਇਹ ਕੰਮ ਕਰ ਰਹੇ ਹਨ ਮੇਰੀ ਦੁਆ ਹੈ ਕਿ ਅੱਲਾ ਇਹਨਾਂ ਨੂੰ ਕਾਮਯਾਬ ਕਰੇ ਹਿੰਦਕੋ ਬੋਰਡ ਨੂੰ ਹਿੰਦਕੋ ਅਕੈਡਮੀ ਜਿਹੜਾ ਕੰਮ ਕਰ ਰਹੀ ਹੈ ਉਹ ਜਾਰੀ ਉਹ ਸਾਰੀ ਹੋਵੇ ਅਤੇ ਆਖਿਰ ਵਿੱਚ ਮੈਂ ਦੁਬਾਰਾ ਮਹਿਮਾਨ ਗਰਾਨੀ ਜਨਾਬ ਗਵਰਨਰ ਸਾਹਿਬ ਦਾ ਤਹਿ ਦਿਲ ਦਾ ਮਸ਼ਹੂਰ ਹਾਂ ਕਿ ਤੁਸੀਂ ਸਾਰੇ ਮਹਿਮਾਨਾਂ ਦਾ ਖਵਾਤੀਨ ਔਰ ਰਾਤ ਦਾ ਕਿ ਤੁਸੀਂ ਤਸ਼ਰੀਫ 'ਤੇ ਆਏ ਬਹੁਤ ਬਹੁਤ ਸ਼ੁਕਰੀਆ